वाहिगुरु जी जी का खालसा, वाहिगुरु जी की फतेह। प्यारे दर्शकों, बड़ी दुखदाई घटना है कि इंडोनेशिया दे विच जिहड़ा भूचाल आया है, लखां ही लोग उत्थे परेशान ने और 800 तो उपर ज़्यादा जिहड़े मौतां हो चुकियां ते 500 कुछ जिहड़े आ जख्मी हो चुके हैं। सो साडा भी कुछ फर्ज बनता है कि असी इन्हां लोकां वास्ते कुछ करिए कि असी भी कुछ उन्हां दा बंदा दसवंद उन्हां नूं भेजिए। तो मेरे नाल भैन जी सरोया जी ने। हाँ जी सरोया भैन जी, हाँ जी तुसी इस मदभागी घटना नूं तुसी भी अखबारां ते पढ़िया, टीवी ते देखिया, असी भी काफ़ी दिनों तों दस रहे हैं, तुसी भी दर्शकां नाल सांझ पाओ जी। वाहिगुरू जी का खालसा, वाह वाहिगुरू जी वाह की फतेह। जिस तरह के साडे वीरपान जी ने थानू थोड़ा जिहा एक्सप्लेन कर दिता है कि अज असी इस जगह पर क्यों बैठे हाँ। वैसे तो पहला भी आते हैं, लेकिन अज स्पैशली अज थोड़े अगे बेनती करना आए हैं कि वो लोग जेडे कि जिन्हां दे परिवार बिछड़ गए आ, ते न्याणे निक्के बिछड़ गए, कोई बजुर्ग बिछड़ गए, जिहड़े कि घर तो बेघर हो गए आ, हज़ारां दी गिणती दे विच जिहड़े लापता हैगे आ, हजे जिहड़े कि अजे नीचे भी दबे हुए हैगे आ लोक, उन्हां लई असीं अपील करन आए हाँ कि तुसीं जो भी तुहाडे तों हुंदा हैगा आ अपना थोड़ा जिहा दसवंध अपना साडे नाल साझा करो। जिहड़ी कि सिख टीम हैगी आ, सिख चैनल दी टीम हैगी आ, हमेशा जिद्दां कि वीर भान जी ने दस्सिया हैगा वीर जी कि तुसीं आपां गल कर रहे हाँ कि हमेशा जिहड़ा सिख चैनल आ अगे वध के जिथे भी कोई भी हुंदा हैगा आ, कोई बिल्कुल। औकड़ हाँ आंदी जी हैगी आ, हमेशा अगे वध के, कि हुणे बिल्कुल केरला दे विच भी इस तरह दे जी जी तूफान आए जी हैगे आ, जी उत्थे भी हड़ आए साडियां हैगे आ। सारियां टीमां गईयां हाँ जी। जी अपने हरिंदर भाजी गए आ जी, जी अशकप्रीत जी गए ने, होर भी साडियां जिहड़ियां टीमां उत्थे जा के पहुंचियां। उन्हां ने जो भी राहत समगरी ही उन्हां लई, जिन्ना कि भी संगतां ने साडा सहयोग दित्ता, संगतां ने साडा कि उन्हां दा सहयोग हाँ दित्ता, जी ते जी बहुत वधिया वा। मैनूं हुणे असी हुणे थोड़ी जी इक खबर आई सीगी कि जिहड़े अपने उत्थे कोई जिहड़ा आईलैंड सी ना भैन जी, हाँ जी उत्थे इक कोई पार्टी हो रही ही, कोई जिदा कोई फंक्शन टाइप सीगा। कई वारी बीच दे आपां फंक्शन टाइप करदे आ ना, हाँ जी वो हो रहा सीगा। जी और उस फंक्शन दे विच जिन्ने भी लोग ही ना, उन्हां दा हले तक कोई पता नहीं लग सकिया। मतलब क्योंकि वो सुनामी हाँ जी इन्नी तेज आई जी और भूचाल भी इन्ना ज़्यादा सीगा कि जिहड़े अपना बिल्डिंगां दे विच सीगे वो भी कई दब गए, हाँ मर जी गए, कई कई तां हले भी जिदा ना उन्हां नूं कढ़िया जा रहा जिहड़े हाँ जी जिहड़े। क्योंकि ये बहुत काफ़ी लंबा समा लगना हैगा कढ़न लई, उहदे लई भी सानू जरूरत हैगी आ कि उत्थे जिहड़ी हैल्प आ उत्थे पहुँचे, उहनां लई हैल्प भी चाहीदे आ, उहनां लई आदमी भी चाहीदे आ, उहनां लई अगे जो उहनां लई घर भी हाँ चाहीदे, जी उहनां लई भैन जी, दवाइयां भी साडे नाल चाहीदियां। साडे ना फोन जी कॉल आई है, एक जी अपना फोन ले लिए जी। हाँ जी लो जी हाँ जी, वाहेगुरु जी का खालसा, वाहेगुरु जी की फतेह जी। वाहिगुरु जी का खालसा, वाहिगुरु जी की फतेह जी। हाँ जी, हरिंदर भाजी, दास वीरपान सिंह ते भैन जी सरोया साडे नाल बैठे ने, ते की अपडेट है इंडोनेशिया दी जी, संगतां नूं दसो जी। हरिंदर सिंह जी, बिल्कुल जी, इंडोनेशिया के विच बहुत ही ज्यादा जिहड़ा सुनामी ते भूचाल दे नाल नुकसान होया आ, उस दे नाल मौतां दी गिणती जिहड़ी आ वो लगातार वधदी जा रही आ, तो इस दे नाल नाल राहत काम जिहड़े आ वो भी चल रहे आ, उत्थे लोग जिहड़े दबे गए आ हेठां उहनां नूं कढ़िया जा रहा आ, ते उत्थों दी सरकार जिहड़ी आ पूरे जोर दे नाल इह काम जिहड़ा आ वो कर रही आ, पर फिर भी जिहड़े राहत कैंप उत्थे बणाए गए आ उहनां दे विच खाने की जरूरत आ, पानी की जरूरत आ, कपड़िया की जरूरत आ, क्योंकि बिल्डिंगा जिहड़ियां आ वो डिग गई आ, जिस दे नाल लोगों का काफी ज्यादा नुकसान जिहड़ा आ वो होया आ, ते उसनूं मुख रखदिआं देखिआ जावे तां बहुत ज्यादा जिहड़े पैसे की जरूरत हैगी आ, जिसे करके जिहड़ी इंडोनेशिया की सरकार आ उन्होंने कहा कि 560 बिलियन रुपया जिहड़ा आ वो इस तबाही की भरपाई जिहड़ी आ वो कर सकदा आ, तो हरिंदर सिंह जी, उतों के हालात जोड़े आ बहुत ही खराब ने, उतों की जी गड्डी वसों सी वो प्रभावित हुई है इस भूचाल के नाल, इस सुनामी के नाल शहर जोड़ा उतों का मेन पालू शहर जोड़ा कि समुद्र के कंढे देते उसका बहुत ज्यादा नुकसान जोड़ा होया आ, इंडोनेशिया के सुलावेसी टापू के उत्ते जोड़ा
ਭੂਚਾਲ ਆਇਆ 7.5 ਦੀ ਤੀਬਰਤਾ ਦੇ ਨਾਲ। ਇਹ ਭੂਚਾਲ ਜਿਹੜਾ ਆ ਉਹ ਆਇਆ ਤੇ ਇਸ ਨੇ ਭਾਰੀ ਨੁਕਸਾਨ ਜਿਹੜਾ ਆ ਉਹ ਕੀਤਾ ਹੈ। ਸੋ ਉੱਥੇ ਵੀ ਸਰਕਾਰ ਜਿਹੜੀ ਆ ਉੱਥੋਂ ਦੇ ਰਾਸ਼ਟਰਪਤੀ ਜਿਹੜੇ ਆ ਉਹਨਾਂ ਨੇ ਵੀ ਆ ਕੇ ਉਸ ਜਗ੍ਹਾ ਦਾ ਦੌਰਾ ਜਿਹੜਾ ਆ ਉਹ ਕੀਤਾ ਆ, ਜਿਸ ਜਗ੍ਹਾ ਦੇ ਉੱਤੇ ਨੁਕਸਾਨ ਜਿਹੜਾ ਆ ਉਹ ਕਾਫੀ ਹੋਇਆ ਆ, ਪਰ ਫਿਰ ਵੀ ਅਜੇ ਉੱਤੇ ਰਾਹਤ ਕੰਮ ਜਿਹੜੇ ਆ ਉਹ ਚੱਲ ਰਹੇ ਨੇ। ਹਰਿੰਦਰ ਸਿੰਘ ਜੀ, ਤੁਹਾਡੇ ਕੋਲ ਅਸੀਂ ਇੱਕ ਬੜੀ ਜ਼ਰੂਰੀ ਸੂਚਨਾ, ਜ਼ਰੂਰੀ ਖਬਰ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਪਿਛਲੇ ਹਾਲੇ ਥੋੜ੍ਹੀ ਦੇਰੀ ਹੋਈ ਹੈ ਕਿ ਕੇਰਲਾ 'ਚ ਜਾ ਕੇ ਆਏ ਸੀ, ਜਦੋਂ ਉੱਥੇ ਇੱਦਾਂ ਮੌਤਾਂ ਹੋ ਜਾਂਦੀਆਂ ਆ ਤਾਂ ਜ਼ਿਆਦਾ ਕਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ? ਮੈਡੀਸਿਨ ਦੀ ਜ਼ਰੂਰਤ ਪੈਂਦੀ ਹੈ ਕਿ ਖਾਣ ਪੀਣ ਦੀ ਜ਼ਰੂਰਤ ਪੈਂਦੀ ਹੈ? ਕਿਉਂਕਿ ਤੁਸੀਂ ਤੁਹਾਡਾ ਐਕਸਪੀਰੀਅੰਸ ਹਲੇ ਨਵਾਂ ਨਵਾਂ ਹੁਣ ਜੀ ਤੁਸੀਂ ਹੋ ਕੇ ਆਏ ਆ, ਤੁਸੀਂ ਸੰਗਤਾਂ ਦੇ ਰੂਬਰੂ ਹੋ, ਇਹ ਦੱਸੋ ਸੰਗਤਾਂ ਨੂੰ ਕਿ ਕਿਹੜੀ ਜ਼ਿਆਦਾ ਚੀਜ਼ ਦੀ ਜ਼ਰੂਰਤ ਪੈਂਦੀ ਹੈ ਜੀ? ਬਿਲਕੁਲ ਜੀ, ਸਾਰੀਆਂ ਚੀਜ਼ਾਂ ਮੁੱਖ ਤੌਰ ਦੇ ਉੱਤੇ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਇੱਥੇ ਦੀ ਕੰਡੀਸ਼ਨ ਇਹ ਹੈ ਕਿ ਕੇਰਲਾ ਦੇ ਵਿੱਚ ਇਕੱਲਾ ਪਾਣੀ ਜਿਹੜਾ ਆ ਉਹ ਆਇਆ ਸੀਗਾ, ਮਕਾਨ ਜਿਹੜੇ ਉਹ ਪਾਣੀ ਨਾਲ ਥੋੜੇ ਬਹੁਤੇ ਡਿੱਗੇ ਸੀਗੇ, ਪਰ ਇੱਥੇ ਜ਼ਿਆਦਾ ਭੂਚਾਲ ਜਿਹੜਾ ਆਇਆ ਵਾ ਨਾਲ ਭੂਚਾਲ ਨੇ ਜ਼ਿਆਦਾ ਨੁਕਸਾਨ ਕੀਤਾ। ਇੱਥੇ ਮੁੱਖ ਤੌਰ ਦੇ ਉੱਤੇ ਗੱਲ ਕਰਾਂ ਤਾਂ ਫਸਟ ਏਡ ਜਿਹੜੀ ਆ ਉਹ ਲੋਕਾਂ ਨੂੰ ਜ਼ਰੂਰਤ ਹੁੰਦੀ ਆ, ਉੱਥੇ ਰਸਤੇ ਬੰਦ ਹੋਣ ਕਰਕੇ ਕੋਈ ਗੱਡੀ ਐਂਬੂਲੈਂਸ ਜਿਹੜੀ ਆ ਉਹ ਵੀ ਨਜ਼ਦੀਕ ਤੱਕ ਜਿਹੜੀ ਆ ਉਹ ਨਹੀਂ ਆ ਸਕਦੀ, ਉੱਥੋਂ ਬੰਦਿਆਂ ਨੂੰ ਚੁੱਕ ਕੇ ਜਿਹੜਾ ਆ ਉਹ ਲਿਜਾਇਆ ਜਾਂਦਾ ਆ, ਫਿਰ ਉੱਥੇ ਅੱਗੇ ਗੱਡੀਆਂ ਦੇ ਵਿੱਚ ਐਂਬੂਲੈਂਸ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਲਿਜਾਇਆ ਜਾਂਦਾ ਹੋਸਪਿਟਲ ਤੱਕ। ਮੁੱਖ ਤੌਰ ਦੇ ਉੱਤੇ ਵੀਰਪਾਲ ਭਾਜੀ ਜਿੱਦਾਂ ਖਾਣੇ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਸਭ ਤੋਂ ਪਹਿਲੀ ਲੋੜ ਆ ਪਾਣੀ, ਜਿਹੜਾ ਪਾਣੀ ਆ ਪਾਣੀ ਦੀ ਲੋੜ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਹੁੰਦੀ ਆ। ਹਰੇਕ ਵਿਅਕਤੀ ਜਿਹੜਾ ਆ ਉਹ ਘੱਟੋ ਘੱਟ ਉਹਨੂੰ ਖਾਣਾ ਚਾਹੇ ਘੱਟ ਮਿਲੇ ਪਾਣੀ ਜਿਹੜਾ ਆ ਉਹ ਜ਼ਰੂਰ ਪੀਂਦਾ ਆ, ਇਸ ਕਰਕੇ ਪਾਣੀ ਦੇ ਨਾਲ ਨਾਲ ਖਾਣਾ ਜਿਹੜਾ ਆ ਉਹ ਵੀ, ਚਾਹੇ ਕਿ ਇੱਥੋਂ ਦੀ ਸਰਕਾਰ ਜਿਹੜੀ ਇੰਡੋਨੇਸ਼ੀਆ ਦੀ ਆ ਉਹ ਉਹਨਾਂ ਤੱਕ ਖਾਣਾ ਪਹੁੰਚਾਉਣ ਦੀ ਕੋਸ਼ਿਸ਼ ਤਾਂ ਕਰ ਰਹੀ ਆ, ਪਰ ਫਿਰ ਵੀ ਉਹਨਾਂ ਖਾਣਾ ਜਿਹੜਾ ਆ ਉਹ ਨਹੀਂ ਮਿਲ ਪਾਉਂਦਾ ਜਿੰਨਾ ਉਹਨਾਂ ਨੂੰ ਜ਼ਰੂਰਤ ਆ। ਨਾਲ ਮੈਡੀਸਨ ਜਿਹੜੀ ਆ ਮੈਡੀਸਨ ਦੀ ਵੀ ਜ਼ਰੂਰਤ ਆ, ਕਿਉਂਕਿ ਜਦੋਂ ਅਜਿਹੀ ਕੋਈ ਤਬਾਹੀ ਹੁੰਦੀ ਆ, ਕਿਸੇ ਨੂੰ ਕੋਈ ਸੱਟ ਲੱਗਦੀ ਆ ਜਾਂ ਕੋਈ ਹੋਰ ਜਾਂ ਕਿਸੇ ਵੇਲੇ ਕੋਈ ਵਿਅਕਤੀ ਜਿਹੜਾ ਆ ਉਹ ਬਿਮਾਰ ਹੋ ਜਾਂਦਾ ਆ ਤਾਂ ਮੈਡੀਸਨ ਦੀ ਵੀ ਜਿਹੜੀ ਆ ਇਹ ਹਰਿੰਦਰ ਸਿੰਘ ਜੀ, ਤੁਸੀਂ ਬਹੁਤ ਵੱਡੀ ਜਾਣਕਾਰੀ ਦਿੱਤੀ, ਸੰਗਤਾਂ ਨਾਲ ਸਾਂਝ ਪਾਈ ਹੈ, ਅਤੇ ਅਸੀਂ ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੁਸੀਂ ਕਾਫੀ ਅਪ ਟੂ ਡੇਟ ਜਿੰਨੀਆਂ ਵੀ ਨਿਊਜ਼ਾਂ ਹੁੰਦੀਆਂ ਤੁਸੀਂ ਉਹ ਸਾਰੀਆਂ ਅਪ ਟੂ ਡੇਟ ਨਿਊਜ਼ ਦਿੰਦੇ ਹਾਂ। ਹਰਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੇ ਹਰਿੰਦਰ ਸਿੰਘ ਜੀ ਗਿੱਲ, ਆਪਣੇ ਇੰਡੀਆ ਟੀਮ ਜਿਹੜੇ ਕਿ ਸੀਨੀਅਰ ਪ੍ਰੈਜੈਂਟਰ ਨੇ ਸਾਡੇ, ਅਤੇ ਉਹਨਾਂ ਨੇ ਦੱਸਿਆ ਭੈਣ ਜੀ, ਸੁਰਾ ਭੈਣ ਜੀ ਜੀ, ਇੱਕ ਤਾਂ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਹੈ ਕਿਉਂਕਿ ਪਾਣੀ ਖਰਾਬ ਹੋ ਜਾਂਦਾ, ਕਿਉਂਕਿ ਜਿਹੜਾ ਗੰਦਾ ਪਾਣੀ ਦੂਜਾ ਤੀਜਾ ਉਹ ਮਿਕਸ ਹੋ ਜਾਂਦਾ ਆ, ਪਾਈਪ ਫਟ ਜਾਂਦੇ ਆ, ਤੇ ਨੰਬਰ 2 ਉੱਥੇ ਮੈਡੀਸਨ ਦੀ ਜਿਹੜੀ ਹੈ ਨਾ ਉਹ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਲੋਕ ਬਿਮਾਰ ਹੋ ਜਾਂਦੇ ਨੇ, ਸੱਟਾਂ ਲੱਗ ਜਾਂਦੀਆਂ, ਫਸਟ ਏਡ ਤਾਂ ਪਹਿਲਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਵੋਲੰਟਰੀ ਵਰਕ ਵੀ ਚਾਹੀਦੇ ਆ, ਥੋੜ੍ਹੀ ਜਿਹੀ ਅਪੀਲ ਕਰਦੇ ਆ ਕਿ ਜਿਹੜੇ ਸਾਡੇ ਵੀਰ ਦੇਖਦੇ ਹੈ ਕਿ ਅੱਜ ਅਸੀਂ ਅਪੀਲ ਕਰ ਰਹੇ ਹਾਂ ਕਿ ਜਿਹੜੇ ਸੁਨਾਮੀ ਆਈ ਹੈਗੀ ਇੰਡੋਨੇਸ਼ੀਆ ਦੇ ਵਿੱਚ, ਜਿੱਥੇ ਕਿ ਲੱਖਾਂ ਤਾਂ ਘਰਾਂ ਦੀ ਜਿਹੜੀ ਬਰਬਾਦੀ ਹੋ ਗਈ ਆ ਅਤੇ ਜਿਹੜੇ ਸਾਡੇ ਜਾਨ ਵੀ ਗਈਆਂ ਹੈਗੀਆਂ ਆ ਹਜ਼ਾਰਾਂ, ਵੈਸੇ ਕਿਉਂਕਿ 800 ਤਾਂ ਉਹਨਾਂ ਨੇ ਪਹਿਲਾਂ ਕਿਹਾ ਸੀ ਅਤੇ ਹੁਣ ਤਾਂ ਅੱਗੇ ਤੋਂ ਅੱਗੇ ਜਿੱਦਾਂ ਕਿ ਹਰਿੰਦਰ ਉਹਨਾਂ ਨੇ ਦੱਸਿਆ ਹੈਗਾ ਕਿ ਅੱਗੇ ਤੋਂ ਅੱਗੇ ਵਧੀ ਜਾਂਦੀਆਂ, ਉਹਨਾਂ ਦੇ ਨਾਲ ਨਾਲ ਸਾਨੂੰ ਇੱਕ ਇਹ ਨਹੀਂ ਹੈਗਾ ਪੈਸਿਆਂ ਦੇ ਨਾਲ ਇਕੱਲੀ ਇੱਕ ਚੀਜ਼ ਖਰੀਦਣੀਆਂ, ਸਾਰੀਆਂ ਉਹਨਾਂ ਦੇ ਅੱਗੇ ਉਹਨਾਂ ਦੇ ਜੋ ਉਹਨਾਂ ਦਾ ਰਹਿਣੇ ਦਾ ਪ੍ਰਬੰਧ, ਉਹਨਾਂ ਦਾ ਖਾਣੇ ਦਾ ਪ੍ਰਬੰਧ। ਭੈਣ ਜੀ ਜੀ, ਹੁਣੇ ਹੁਣੇ ਮੇਰੇ ਕੋਲ ਪੇਪਰ ਆਇਆ ਆ ਜੀ, ਇਹ ਸਾਡੀ ਸਿੱਖ ਚੈਨਲ ਟੀਮ ਜਿਹੜੀ ਏਡ ਆ ਉਹ ਥੱਲੇ ਵਰਕ ਕਰ ਰਹੀ ਹੈ, ਗੁਰਪ੍ਰੀਤ ਭੈਣ ਜੀ ਉਹ ਕਾਫੀ ਵਰਕ ਕਰ ਰਹੇ ਨੇ, ਤੇ ਉਹਨਾਂ ਨੇ ਦੱਸਿਆ ਕਿ ਉੱਥੇ ਸ਼ੈਲਟਰ ਦੀ ਬਹੁਤ ਜ਼ਰੂਰਤ ਹੈ, ਜਿਹਦਾ ਨਾ ਜਿਹੜਾ ਆਪਾਂ ਉੱਥੇ ਕਿਉਂਕਿ ਘਰ ਢਹਿ ਗਏ ਨੇ ਤੇ ਜੀ ਰਹਿਣੇ ਲਈ ਸ਼ੈਲਟਰ ਦੀ ਜ਼ਰੂਰਤ ਪੈਂਦੀ ਹੈ, ਤੇ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਡੀਕਲ ਉਹਨਾਂ ਨੇ ਹੁਣੇ ਹਲੇ ਸਾਨੂੰ ਪੇਪਰ ਦੇ ਕੇ ਗਏ ਆ ਕਿ ਉੱਥੋਂ ਦੇ ਜਿਹੜੀ ਨਿਊਜ਼ ਹੈ, ਜਿਹੜੀ ਉੱਥੇ ਦੀ ਗਵਰਨਮੈਂਟ ਵੀ ਕਹਿ ਰਹੀ ਹੈ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਦਵਾਈਆਂ ਬਹੁਤ ਜ਼ਿਆਦਾ ਜ਼ਰੂਰਤ ਹੈ, ਅਤੇ ਬਾਕੀ ਖਾਣ ਪੀਣ ਦਾ ਸਮਾਨ ਤਾਂ ਤੁਹਾਨੂੰ ਪਤਾ ਉਹ ਤਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਚੱਲਦਾ ਹੀ ਹੈ, ਅਤੇ ਅਸੀਂ ਸੰਗਤਾਂ ਦੇ ਅੱਗੇ ਅਪੀਲ ਕਰਦੇ ਹਾਂ ਕਿ
ਚਾਹੇ 1 ਪੌਂਡ 2 ਪੌਂਡ 5 ਪੌਂਡ ਜਿਹਦੀ ਵੀ ਕਿ ਜਿੰਨੀ ਵੀ ਜਿੰਨੀ ਵੀ ਹਾਲੀ ਕਿ ਸ਼ਰਦਾ ਹੈਗੀ ਕਿਉਂਕਿ ਥੋੜਾ ਥੋੜਾ ਕਰਕੇ ਦੇਖੋ ਇੱਕ ਕਹਿੰਦੇ ਹੁੰਦੇ ਤਿਪਕਾ ਤਿਪਕਾ ਪਾਣੀ ਦੇ ਨਾਲ ਘੜਾ ਭਰ ਜਾਂਦਾ ਕਿ ਤੁਹਾਡੀ ਮਿਹਰ ਦੇ ਨਾਲ ਹੀ ਇਹ ਸਾਰਾ ਕੁਝ ਹੋਣਾ ਹੈਗਾ ਤੁਸੀਂ ਅੱਗੇ ਵੀ ਬਹੁਤ ਵੱਧ ਚੜ ਕੇ ਆਪਣਾ ਦਸਵੰਧ ਦਿੰਦੇ ਆ ਅੱਜ ਵੀ ਅਸੀਂ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਜੋ ਇੰਡੋਨੇਸ਼ੀਆ ਦੇ ਵਿੱਚ ਹੋਇਆ ਕਿਉਂਕਿ ਘਰੋਂ ਬੇਘਰ ਲੋਕ ਹੋਏ ਹੈਗੇ ਤਾਂ ਇਹਨਾਂ ਦੇ ਪਰਿਵਾਰ ਵਿਛੜੇ ਕੋਈ ਬੱਚੇ ਹੈਗੇ ਕੋਈ ਬਜ਼ੁਰਗ ਹੈਗੇ ਆ ਉਹਨਾਂ ਲਈ ਬਹੁਤ ਜ਼ਿਆਦਾ ਤਕਲੀਫ ਆ ਅਤੇ ਉਹਨਾਂ ਨੂੰ ਸਾਂਭਣ ਲਈ ਵੀ ਬਹੁਤ ਅੱਗੇ ਸਾਨੂੰ ਕਾਫੀ ਕੁਛ ਕਰਨ ਦੀ ਜ਼ਰੂਰਤ ਆ। ਹਾਂਜੀ ਸਾਡੇ ਨਾਲ ਭੈਣ ਜੀ ਜੀ ਫੋਨ 'ਤੇ ਇੰਟਰਨੈਸ਼ਨਲ ਆਪਣੇ ਰਿਪੋਰਟਰ ਜੁੜ ਗਏ ਨੇ ਜੀ ਅਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਜੀ ਕੌਣ ਅਤੇ ਕਿੱਥੋਂ ਬੋਲ ਰਹੇ ਭੈਣ ਜੀ ਜੀ? ਹਾਂਜੀ ਸੀਖ ਚੈਨਲ ਏਡ ਤੋਂ ਗੁਰਪ੍ਰੀਤ ਕੌਰ ਜੀ। ਥੈਂਕ ਯੂ ਗੁਰਪ੍ਰੀਤ ਜੀ ਤੁਹਾਡਾ ਸਿੱਖ ਚੈਨਲ ਏਡ ਤੋਂ ਇੱਥੇ ਸਿੱਖ ਚੈਨਲ ਨਾਲ ਜੁੜਨ ਦਾ ਕੀ ਕਹਿਣਾ ਚਾਹੋਗੇ ਭੈਣ ਜੀ ਜੀ ਤੁਸੀਂ? ਹਾਂਜੀ ਐਸ ਵੀ ਨੋ ਹੰਡਰਡ ਆਫ ਪੀਪਲ ਹੈਵ ਬੀਨ ਕਿਲਡ ਐਂਡ ਮੈਨੀ ਸਟਿਲ ਰਿਮੇਨ ਮਿਸਿੰਗ ਆਫਟਰ ਦ ਸੁਨਾਮੀ ਸਟ੍ਰਕ ਦ ਇੰਡੋਨੇਸ਼ੀਅਨ ਆਈਲੈਂਡ ਆਫ ਸੁਲਾਵਸੀ ਔਨ ਫਰਾਈਡੇ ਵਿਚ ਵਾਸ ਟ੍ਰਿਗਰਡ ਬਾਏ powerful earthquake and it's been 4 days after the natural disaster hit and still some remote areas have yet to be contacted. It has completely devastated the island and the city of Palu where more than 850 people have been found dead and as I also said before that yesterday Mr. Kalla the vice president of Indonesia had released a statement saying that they're expecting the dead to be in thousands and thousands as they still have to reach the epicenter which is still drowned in the waters of tsunami and dozens of people are feared to be underneath the rubble of one hotel alone, the Roa Roa in the devastated coastal resort of Palu. The lack of heavy lifting equipment is hampering rescuers' attempts to reach people who remain alive in the ruins of collapsed buildings and communication is limited, heavy machinery is limited. It's not enough for the numbers of buildings that collapsed. What they have right now, it's not enough and the agencies are struggling to get staff into affected areas as the main airport of Palu is damaged. Landslides had cut out road links and power is out almost everywhere and the Palu is hit by so many aftershocks by after the main earthquake had come 4 days ago and they're accusing the meteorological and the geophysics agency of Indonesia for failing to send out strong enough warning and but the warning was lifted when it went out it was lifted just over 30 minutes later and the National Disaster and Mitigation Agency has said that most of the victims in Palu are expected to be dead so the situation is quite critical right now the Sea Channel Aid team is observing it really closely and our main focus is to provide the aid in form of proper medicinal facility and food especially the baby food for small children the milk and clean water so they're saying that even though there are still some survivors under the rubbles of the buildings but it's not clear how long will they able to be survive under there without water without food because there's so much damage around that it's not the equipment proper equipment is not able to reach there so yes the situation's quite critical Gurpreet Bhan ji ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਸਾਡੀ ਗੁਰਪ੍ਰੀਤ ਭੈਣ ਜੀ ਹੈ ਜਿਹੜੇ ਸਿੱਖ ਚੈਨਲ ਏਡ ਦਾ ਕਰਦੇ ਨੇ। ਗੁਰਪ੍ਰੀਤ ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਬਹੁਤ ਵਧੀਆ ਡਿਟੇਲ ਦੇ ਵਿੱਚ ਸਾਰਾ ਕੁਛ ਦੱਸ ਦਿੱਤਾ ਕਿ ਸੰਗਤਾਂ ਤੱਕ ਇਹ ਜਿਹੜੀ ਨਿਊਜ਼ ਆ ਪਹੁੰਚ ਗਈ ਆ ਕਿ ਉਹਨਾਂ ਨੂੰ ਉੱਥੇ ਕੀ ਕੀ ਚਾਹੀਦਾ ਸਪੈਸ਼ਲੀ ਉਹਨਾਂ ਨੇ ਮੈਂਸ਼ਨ ਕੀਤਾ ਕਿ ਬੇਬੀ ਫੂਡ ਕਲੀਨ ਵਾਟਰ ਮੈਡੀਸਨ ਅਤੇ ਸ਼ੈਲਟਰ ਤਾਂ ਓਬਵੀਅਸਲੀ ਚਾਹੀਦੇ ਹੀ ਹੈਗੇ ਆ ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਸ਼ੈਲਟਰ ਵਿੱਚ ਲਿਜਾ ਕੇ ਤਾਂ ਉੱਥੇ
थोड़ा जा कंफर्टेबल होके उत्थे उन्हां दा इलाज शुरू करूंगे जे नहीं तां गलियां दे विच सड़कां दे उत्ते ही ओह रहूगे। सुरभा भैन जी जी मैं तुहाडा वी बड़ा धन्नवाद करदा तुसीं वीर जिवें भरे अपनी लाइफ दे विचों जदों वी तुहानूं फोन करीदा तुसीं शो लई आ जांदे आ। असीं साडे कार्तिक जी है ते मैनूं कहिंदे पए सी शो करना, मैं कहा भी कोई नाल होए तो फिर थोड़ा जिहा वधिया आ जांदा। कहिंदे मैं भैन जी होरां नूं फोन करदा, तुसीं रिक्वेस्ट मन्नी, तुहाडा वी बहुत बहुत धन्नवाद है। भैन जी जी मैं तुहानूं इह देखो इह चीज़ आ कि जदों इदां ਕੁਦਰਤੀ ਕਰੋਪੀ ਜਦੋਂ ਆ ਜਾਂਦੀ ਹੈ ਉਹਦੇ ਕਿ ਕਿਸੇ ਇਨਸਾਨ ਦਾ ਵਸ ਨਹੀਂ ਚੱਲਦਾ ਹੈ ਕਿ ਨਹੀਂ। ਅਸੀਂ ਤੇ ਕਹਿੰਦੇ ਆ ਵੀ ਦੇਖੋ ਸਾਡੀ ਤਾਂ ਕੌਮ ਹੈ ਸਰਬੱਤ ਦਾ ਭਲਾ ਮੰਗਦੀ, ਸਰਬੱਤ ਦਾ ਭਲਾ ਮੰਗਦੀ, ਇਸੇ ਕਰਕੇ ਆਪਾਂ ਜਲਦੀ ਜਲਦੀ ਆ ਕੇ ਸੇਵਾ ਦੇ ਵਿੱਚ ਲੱਗ ਜਾਂਦੇ ਆ। ਕਿਉਂਕਿ ਕਈ ਵਾਰੀ ਤੁਸੀਂ ਘਰ ਬੈਠੇ ਨਿਊਜ਼ ਸੁਣਦੇ ਨਹੀਂ ਹੁੰਦੇ, ਜਦੋਂ ਸਿੱਖ ਚੈਨਲ ਤਾਂ ਸਾਰੇ ਦੇਖਦੇ ਆ ਕਿਉਂਕਿ ਜਿਹੜੀਆਂ ਲੇਟੈਸਟ ਨਿਊਜ਼ ਆ ਕਿਤੇ ਦੀਆਂ ਵੀ ਹੈਗੀਆਂ ਅਸੀਂ ਪਹੁੰਚਾਉਂਦੇ ਆ। ਇਹ ਬਹੁਤ ਜ਼ਰੂਰੀ ਹੈਗਾ ਕਿ ਅਸੀਂ ਲੋਕਾਂ ਤੱਕ ਕੀ ਨਿਊਜ਼ ਪਹੁੰਚਾਉਂਦੇ ਹਾਂ ਉਹਦੇ ਕਰਕੇ ਸਾਨੂੰ ਉਹਨਾਂ ਦਾ ਜਿਹੜਾ ਮੁੜ ਕੇ ਜਿਹੜਾ ਉਹ ਜੋ ਵੀ ਕੁਝ ਸਾਡੇ ਲਈ ਕਰਦੇ ਆ ਉਹਦੇ ਮੁਤਾਬਕ ਕਰਦੇ ਆ ਕਿ ਸਾਨੂੰ ਕੀ ਚਾਹੀਦਾ ਆ, ਕਿੰਨਾ ਚਾਹੀਦਾ ਆ। ਮਤਲਬ ਇਹ ਤਾਂ ਅਨਲਿਮਿਟਿਡ ਆ ਕਿ ਜਿੱਦਾਂ ਕਿ ਗੁਰਪ੍ਰੀਤ ਜੀ ਨੇ ਮੈਨਸ਼ਨ ਕੀਤਾ ਹੈਗਾ ਕਿ ਅਜੇ ਇੰਨੀਆਂ ਜਿਹੜੀਆਂ ਲੱਖਾਂ ਦੇ ਵਿੱਚ ਹੋ ਸਕਦੀਆਂ, ਹਜ਼ਾਰਾਂ ਦੇ ਵਿੱਚ ਹੋ ਸਕਦੀਆਂ, ਜਿਹੜੀਆਂ ਰੈਵਲ ਦੇ ਨੀਚੇ ਵੱਧਦੀ ਜਾ ਰਹੀ ਆ। ਹਾਂਜੀ, ਜ਼ਖਮੀ ਹੋਏ ਨੇ ਉਹਨਾਂ ਦੀ ਵੀ ਵੱਧਦੀ ਜਾ ਰਹੀ ਹੈ। ਤੁਹਾਨੂੰ ਮੈਂ ਦੱਸਿਆ ਕਿ ਤਾਜ਼ੀ ਖਬਰ ਆਈ ਸੀਗੀ ਕਿ ਉੱਥੇ ਇੱਕ ਨਾ ਜਿੱਦਾਂ ਕਈ ਵਾਰੀ ਜਿੱਦਾਂ ਹੁੰਦਾ ਨਾ ਆਈਲੈਂਡ ਤੇ ਫੰਕਸ਼ਨ ਹੁੰਦਾ ਆ, ਫੰਕਸ਼ਨ ਕਿਉਂਕਿ ਹੌਲੀਡੇਜ਼ ਆ, ਲੋਕੀ ਆਪਣੀਆਂ ਮੈਰਿਜਸ ਕਰਨ ਜਾਂਦੇ, ਪਾਰਟੀਜ਼ ਕਰਨ ਜਾਂਦੇ, ਉੱਥੋਂ ਉਹਨਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਗਏ, ਕਿੱਥੇ ਗਈਆਂ ਲਾਸ਼ਾਂ। ਹਾਲੇ ਇਹ ਤਾਂ ਉਹ ਬੋਡੀਆਂ ਮਿਲੀਆਂ ਜਿਨ੍ਹਾਂ ਦੀ ਗਿਣਤੀ ਹੈ। ਹਾਂਜੀ, ਤੇ ਮਤਲਬ ਇਹ ਤਾਂ ਵਧੀ ਜਾਣੀ, ਜਿਹੜੀਆਂ ਵੈਸੇ ਜਿੱਦਾਂ ਕਿ ਆਪਾਂ ਅਪੀਲ ਕਰ ਹੀ ਰਹੇ ਹਾਂ ਸਾਰਿਆਂ ਨੂੰ, ਕਿਉਂਕਿ ਸਾਰੇ ਨਿਊਜ਼ ਵੀ ਦੇਖ ਰਹੇ ਆ ਅਤੇ ਅਸੀਂ ਵੀ ਤੁਹਾਨੂੰ ਹਰ ਰੋਜ਼ ਜਿਹੜੀ ਵੀ ਨਿਊਜ਼ ਆਏਗੀ ਸਿੱਖ ਚੈਨਲ ਤੁਹਾਡੇ ਤੱਕ ਦੱਸੀ ਜਾਊਗਾ ਕਿ ਸਾਨੂੰ ਕੀ ਚਾਹੀਦਾ ਹੈ। ਅਤੇ ਅੱਜ ਦੀ ਤਾਂ ਇਹੀ ਰਿਕੁਐਸਟ ਹੈਗੀ ਆ, ਬੇਨਤੀ ਹੈਗੀ ਆ ਕਿ ਜਿੰਨਾ ਵੀ ਹੋ ਸਕਦਾ, ਜਿਸ ਤਰ੍ਹਾਂ ਕਿ ਵੀਰ ਜੀ ਨੇ ਬੇਨਤੀ ਕੀਤੀ ਸੀ ਕਿ ਪੌਂਡ, 2 ਪੌਂਡ, 5 ਪੌਂਡ ਜੋ ਵੀ ਤੁਸੀਂ ਅਫੋਰਡ ਕਰ ਸਕਦੇ ਹਾਂ ਜ਼ਰੂਰ ਆਪਣਾ ਦਸਵੰਦ ਪਾਓ, ਕਿਉਂਕਿ ਇਹ ਬਹੁਤ ਜ਼ਰੂਰੀ ਆ। ਕਿਉਂਕਿ ਇੱਦਾਂ ਦੀ ਜਿਹੜੀ ਜਿੱਦਾਂ ਕਿ ਕੁਦਰਤ ਦਾ ਜਿਹੜਾ ਹੁੰਦਾ ਉਹਦੇ ਅੱਗੇ ਕੁਛ ਜ਼ੋਰ ਨਹੀਂ ਚੱਲਦਾ। ਕਿਉਂਕਿ ਦੇਖੋ ਤੁਸੀਂ ਸਿੱਖ ਚੈਨਲ 8 ਦੀ ਟੀਮ ਜਿਹੜੀ ਹੈ ਕੇਰਲਾ ਚ ਗਈ, ਦੇਖੋ ਇਦਾਂ ਹੁੰਦਾ ਕਿ ਅਸੀਂ ਇੱਕ ਟੀਮ ਨੂੰ ਜ਼ਿਆਦਾ ਦੇਰ ਨਹੀਂ ਰੱਖ ਸਕਦੇ ਕਿਉਂਕਿ ਹੈਲਥ ਐਂਡ ਸੇਫਟੀ ਵਾਸਤੇ ਉਹਨਾਂ ਨੂੰ ਹੈਲਥ ਐਂਡ ਸੇਫਟੀ ਚਾਹੀਦੀ। ਪਹਿਲਾਂ ਅਸੀਂ ਹਰਿੰਦਰ ਸਿੰਘ ਜੀ ਨੂੰ ਭੇਜਿਆ, ਉਹਨਾਂ ਨੇ 8-10 ਦਿਨ ਲਾਏ, ਫਿਰ ਅਸੀਂ ਅਰਸ਼ਪ੍ਰੀਤ ਜੀ ਸਾਡੇ ਪਟਿਆਲਾ ਤੋਂ ਨੇ ਰਿਪੋਰਟਰ ਉਹਨਾਂ ਨੂੰ ਭੇਜਿਆ, ਫਿਰ ਉਹ ਲਾ ਕੇ ਆਏ, ਫਿਰ ਸਾਡੇ ਆਪਣੇ ਅਮਰਜੀਤ ਸਿੰਘ ਜੀ ਨੇ, ਹਾਂਜੀ ਢਿਲਵਾਂ ਤੋਂ ਹਾਂਜੀ ਉਹਨਾਂ ਨੂੰ ਭੇਜਿਆ ਉਹ ਲਾ ਕੇ। ਸੋ ਇੱਦਾਂ ਕਿ 40-45 ਦਿਨ ਦਾ ਟੂਰ ਸਾਡਾ ਸਿੱਖ ਚੈਨਲ 8 ਦੀ ਟੀਮ ਦਾ ਉੱਥੇ ਸੀਗਾ, ਤੇ ਅਸੀਂ ਹੁਣ ਵੀ ਇਹੀ ਚਾਹੁੰਦੇ ਹਾਂ ਕਿ ਇੱਦਾਂ ਹੀ ਅਸੀਂ ਟੀਮਾਂ ਬਣਾ ਕੇ ਭੇਜੀਏ। ਮਤਲਬ ਟੀਮਾਂ ਦੇ ਵਿੱਚ ਇਹ ਹੁੰਦਾ ਕਿ ਅਗਰ ਟੀਮ ਹੋਏ ਤਾਂ ਥੋੜੀ ਹੈਲਪ ਹੋ ਜਾਂਦੀ, ਕਿਉਂਕਿ ਇੱਕ ਜਣਾ ਵੀ ਜਾਊਗਾ ਉਹਨਾਂ ਤੇ ਵੀ ਇਫੈਕਟ ਪੈਂਦਾ, ਫਿਰ ਉਹਨਾਂ ਦੀ ਹੈਲਥ ਤੇ ਵੀ ਇਫੈਕਟ ਪੈਂਦਾ। ਇਸ ਕਰਕੇ ਵਲੰਟਰੀ ਵਰਕਰ ਦੀ ਵੀ ਬਹੁਤ ਜ਼ਰੂਰੀ ਆ ਉੱਥੇ, ਜੋ ਵੀ ਹੈਗੇ ਉੱਥੇ। ਭੈਣ ਜੀ ਜੀ ਇੱਥੇ ਆਪਣਾ ਦੱਸ ਦੀ ਇੱਕ ਵਾਰੀ ਸੰਗਤਾਂ ਨੂੰ ਕਿ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਪਾਣੀ ਜਦੋਂ ਇੱਦਾਂ ਦੀ ਪ੍ਰਕੋਪੀ ਆਉਂਦੀ ਹੈ ਤੇ ਉਹਦੇ ਵਿੱਚ ਪਾਣੀ ਜਿਹੜਾ ਨਾ ਉਹ ਖਰਾਬ ਹੋ ਜਾਂਦਾ ਜ਼ਿਆਦਾ, ਤੇ ਪਾਣੀ ਨਾਲ ਹੀ ਜ਼ਿਆਦੀਆਂ ਬਿਮਾਰੀਆਂ ਲੱਗਦੀਆਂ ਹੈ। ਜਿਸ ਤਰ੍ਹਾਂ ਕਿ ਪਹਿਲਾਂ ਮੈਂਸ਼ਨ ਕੀਤਾ ਸੀ ਆਪਾਂ ਕਿ ਪਾਣੀ ਅਗਰ ਮਿਲਦਾ ਰਹੇ, ਐਟਲੀਸਟ ਸਾਨੂੰ ਪਾਣੀ ਪਹਿਲਾਂ ਮਿਲੇ, ਫਿਰ ਪਾਣੀ ਤੋਂ ਥੋੜ੍ਹਾ ਜਿਹਾ, ਕਿਉਂਕਿ ਫੂਡ ਤਾਂ ਜ਼ਰੂਰੀ ਹੈਗਾ ਆ, ਪਾਣੀ ਸਭ ਤੋਂ ਜ਼ਿਆਦਾ ਜ਼ਰੂਰੀ ਆ ਕਿ ਐਟਲੀਸਟ ਪਾਣੀ ਦੇ ਨਾਲ ਤੁਸੀਂ ਜੀਂਦੇ ਰਹਿ ਸਕਦੇ ਆ ਥੋੜ੍ਹੇ ਦਿਨਾਂ ਲਈ। ਅਤੇ ਇਹੀ ਅਸੀਂ ਅਪੀਲ ਅੱਜ ਦੀ ਕਰਦੇ ਹੈਗੇ ਹਾਂ, ਅਤੇ ਅੱਗੇ ਜਿਹੜਾ ਪ੍ਰੋਗਰਾਮ ਆਊਗਾ ਉਹਦੇ ਬਾਰੇ ਫਿਰ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਅਸੀਂ ਭੈਣ ਜੀ ਦਰਸ਼ਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਕਰੀਨ 'ਤੇ ਥੱਲੇ ਨੰਬਰ ਲਿਖਿਆ ਆ ਰਿਹਾ ਆ, ਹਾਂਜੀ ਤੁਸੀਂ ਫੋਨ ਚੱਕੋ, ਆਪਣਾ ਬੰਦਾ ਦਸਵੰਧ ਦਿਓ, ਅਤੇ 0121-380-1050 'ਤੇ ਕਾਲ ਕਰੋ, ਅਤੇ ਤੁਸੀਂ ਆਪਣਾ ਬੰਦਾ ਦਸਵੰਧ ਉਹ ਦੇ ਕੇ ਆਪਣੇ ਜਿਹੜੇ ਹੈਗੇ ਨੇ ਇੰਡੋਨੇਸ਼ੀਆ ਦੇ ਵਿੱਚ ਜਿਹੜੇ ਜਿਹੜੇ ਉੱਥੇ ਜੂਝ ਰਹੇ ਨੇ, ਅਸੀਂ ਉਹਨਾਂ ਦੀ ਤਾਂ ਹੈਲਪ ਕਰੀਏ ਜਾ ਕੇ, ਹੈ ਕਿ ਨਹੀਂ ਭੈਣ ਜੀ? ਹਾਂਜੀ, ਕਿਉਂਕਿ ਸਾਡਾ ਦੇਖੋ ਗੁਰੂਆਂ ਨੇ ਸਾਨੂੰ ਕੀ ਸਿਖਾਇਆ ਹੈਗਾ ਆ ਕਿ ਮਤਲਬ ਆਪਣੇ ਤੋਂ ਪਹਿਲਾਂ ਜਿਹੜਾ ਦੂਸਰਾ ਜਿਹੜਾ ਅਸੀਂ ਤਾਂ ਹੈਗੇ ਹਾਂ
ਜਿਹੜਾ ਦੂਸਰਾ ਤੁਹਾਡੇ ਕਿਸੇ ਮੁਸ਼ਕਲ ਦੇ ਵਿੱਚ ਹੈਗਾ ਉਹਦੀ ਮਦਦ ਕਰੋ, ਉਹਦੀ ਮਦਦ ਕਰੋ, ਕਿਉਂਕਿ ਹਮੇਸ਼ਾ ਸਰਬੱਤ ਦਾ ਹੀ ਭਲਾ ਮੰਗਦੀ ਹੈ ਜੀ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਦੀ ਹੈ ਜੀ। ਸੋ ਦਸਵੰਦ ਸੇਵਾ ਜਿਹੜੀ ਹੈ ਤੁਸੀਂ ਕਾਲ ਦੇ ਥਰੂ ਕਰ ਸਕਦੇ ਹੋ, ਜੇ ਸਾਡੀ ਟੀਮ ਵੈਸੇ ਵੀ ਗੁਰਦੁਆਰਿਆਂ ਦੇ ਵਿੱਚ ਵੀ ਜਾਂਦੀ ਹੈ ਤੇ ਉਹ ਤੁਸੀਂ ਉੱਥੇ ਵੀ ਤੁਸੀਂ ਦੱਸ ਸਕਦੇ ਆ ਵੀ ਮੈਂ ਆਹ ਜਿਹੜੀ ਹੈ ਸੇਵਾ ਆ ਇਹ ਦਸਵੰਦ ਮੇਰਾ ਜਿਹੜਾ ਹੈਗਾ ਆ ਇਹ ਮੇਰਾ ਇੰਡੋਨੇਸ਼ੀਆ ਲਈ ਹੈ। ਹਾਂਜੀ, ਇਹ ਅਸੀਂ ਥੋੜੀਆਂ ਜਿਹੀਆਂ ਬੀਬੀਆਂ ਨੂੰ ਕਈ ਵਾਰੀ ਟੈਲੀਫੋਨ ਕਰਨ ਦਾ, ਕਈ ਵਾਰੀ ਇਕੱਲੇ ਰਹਿੰਦੇ ਹੈਗੇ ਜਿਹੜੇ ਤੁਸੀਂ ਟੈਲੀਫੋਨ ਤੁਸੀਂ ਨਹੀਂ ਕਰ ਸਕਦੇ, ਜਿਹੜੇ ਜਦੋਂ ਤੁਸੀਂ ਗੁਰਦੁਆਰੇ ਤੁਸੀਂ ਜਾਂਦੇ ਹੈਗੇ ਆ ਗੁਰਦੁਆਰੇ ਜਾ ਕੇ ਤੁਸੀਂ ਕਹਿ ਸਕਦੇ ਕਿ ਅਸੀਂ ਇਹ ਜਿਹੜੀ ਸੇਵਾ ਹੈਗੀ ਆ ਸਿੱਖ ਚੈਨਲ ਦੀ ਜਿਹੜੀ ਏਡ ਹੈਗੀ ਆ ਇੰਡੋਨੇਸ਼ੀਆ ਲਈ ਭੇਜਣੀ ਚਾਹੁੰਦੇ ਹਾਂ, ਜ਼ਰੂਰ ਸਾਡੇ ਤੱਕ ਪਹੁੰਚ ਜਾਊਗੀ। ਨਹੀਂ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਕਿੱਦਾਂ ਦੀ ਮਦਦ ਦੇ ਨਾਲ ਸਾਨੂੰ ਸਿੱਧਾ ਟੈਲੀਫੋਨ ਕਰੋ ਤਾਂ ਕਿ ਤੁਹਾਡਾ ਜਿਹੜਾ ਪੈਸਾ ਜਲਦੀ ਤੋਂ ਜਲਦੀ ਸਾਡੇ ਤੱਕ ਪਹੁੰਚੇ ਅਤੇ ਅਸੀਂ ਸਿੱਖ ਏਡ ਜਿਹੜੀ ਉੱਥੇ ਕਿ ਲਗਾਤਾਰ ਰਾਤ ਦਿਨ ਕਰਕੇ ਕੰਮ ਕਰ ਰਹੀ ਆ ਉਹਨਾਂ ਦੇ ਬਹੁਤ ਜ਼ਿਆਦਾ ਹੋਰ ਕੰਮ ਕਰਨ ਦੀ ਜ਼ਰੂਰਤ ਆ। ਅਜੇ ਤਾਂ 4-5 ਦਿਨ ਹੋਏ ਹੈਗੇ ਆ, 4 ਦਿਨ ਹੋਏ ਹੈਗੇ ਆ, ਅਜੇ ਪਤਾ ਨਹੀਂ ਕਿੰਨੇ 4 ਸਾਲ 10 ਸਾਲ 5 ਸਾਲ ਕਿੰਨੇ ਵੀ ਲੱਗਣੇ ਹੈਗੇ ਆ, ਲੇਕਿਨ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅਤੇ ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਵੀ ਔਕੜਾਂ ਦੇ ਵਿੱਚ ਸਾਡਾ ਸਾਥ ਦਿੱਤਾ ਸਿੱਖ ਚੈਨਲ ਦਾ, ਸਿੱਖ ਏਡ ਦਾ, ਜਿੱਥੇ ਜਿੱਥੇ ਵੀ ਭੀੜ ਪਈ ਹੈਗੀ ਆ, ਜਿੱਥੇ ਜਿੱਥੇ ਵੀ ਸਾਨੂੰ ਜ਼ਰੂਰਤ ਪਈ ਹੈਗੀ, ਨੇਪਾਲ ਦੇ ਵਿੱਚ ਆਪਾਂ ਗਏ ਹਾਂ ਗੁਰਦੁਆਰੇ ਬਣਾਏ, ਅਤੇ ਪਹਿਲਾਂ ਵੀ ਉਹ ਕਾਫੀ ਜਗ੍ਹਾ ਤੇ ਹਰ ਦੇ ਵਿੱਚ ਵੀ 10 ਨੂੰ ਮੌਕਾ ਮਿਲਿਆ ਸੀ। ਹਾਂਜੀ, ਉੱਥੇ ਵੀ ਸੇਵਾ ਕਰਕੇ ਆਏ। ਹਾਂਜੀ, ਮਤਲਬ ਜਿੱਥੇ ਜਿੱਥੇ ਸਾਡਾ ਸਟਾਫ ਡਿਊਟੀ ਲਾਉਂਦਾ ਹੈ ਅਸੀਂ ਸਿਰ ਮੱਥੇ ਜੀ ਅਸੀਂ ਜਾਂਦੇ ਹਾਂ, ਸਾਡੀ ਟੀਮ ਜਾਂਦੀ ਹੈ, ਸਾਡਾ ਸਾਰਾ ਸਟਾਫ ਇਕਜੁੱਟ ਹੋ ਕੇ ਕੰਮ ਕਰ ਰਿਹਾ ਜੀ। ਦੇਖੋ ਸਿੱਖ ਚੈਨਲ ਏਡ ਦਾ ਕੰਮ ਕਰਨਾ ਕੋਈ ਏਡਾ ਸੌਖਾ ਨਹੀਂ ਹੈਗਾ ਜੀ, ਬਹੁਤ ਵੱਡੀ ਟੀਮ ਦੀ ਜ਼ਰੂਰਤ ਹੈ। ਹੁਣ ਸਾਡੀ ਗੁਰਪ੍ਰੀਤ ਕਾਫੀ ਕਾਲਸ ਕਰ ਰਹੀ ਹੈ, ਆਪਣਾ ਜਿਹੜੇ ਜਿਹੜੇ ਦਸਵੰਦ ਵੀ ਦੇ ਸਕਦੇ ਨੇ, ਸਾਡੀ ਇਸ ਟਾਈਮ ਗੈਲਰੀ ਰੈਡੀ ਹੈ ਜੀ, ਆਪਣੀ ਫੋਨ ਕਾਲ ਕਰੋ ਤੁਸੀਂ, ਆਪਣਾ ਜੋ ਵੀ ਬੰਦਾ ਦਸਵੰਦ ਦੇ ਕੇ ਆਪਣਾ ਜੀਵਨ ਸਫਲ ਕਰੋ ਜੀ। ਹਾਂਜੀ, ਸਾਡੇ ਸਾਡੇ ਆਫਿਸ ਦੇ ਵਿੱਚ ਸਿੱਖ ਚੈਨਲ ਦੇ ਆਫਿਸ ਦੇ ਵਿੱਚ ਸਾਡੀ ਟੀਮ ਹੈਗੀ ਆ, ਤੁਸੀਂ ਕਾਲ ਕਰਕੇ ਆਪਣਾ ਜੋ ਵੀ ਕੁਛ ਤੁਸੀਂ ਦੇਣਾ ਚਾਹੁੰਦੇ ਹੈਗੇ ਆ ਆਪਣੇ ਦਸਵੰਦ ਜ਼ਰੂਰ ਦਿਓ, ਅਤੇ ਇਹਦੇ ਨਾਲ ਹੀ ਅਸੀਂ ਭੈਣ ਜੀ ਜੀ ਅਸੀਂ ਤੁਹਾਨੂੰ ਦੱਸੀਏ, ਇੱਕ ਵਾਰੀ ਸਾਨੂੰ ਚਾਂਸ ਮਿਲਿਆ ਸੀਗਾ ਮੈਨੂੰ ਤੇ ਕਾਰਤਿਕ ਜੀ ਨੂੰ ਗ੍ਰੀਸ ਜਾਣ ਦਾ ਚਾਂਸ ਮਿਲਿਆ ਸੀਗਾ, ਔਰ ਉੱਥੇ ਵੀ ਕਾਫੀ ਡੇਂਜਰਸ ਸੀਗਾ, ਤੇ ਅਸੀਂ ਮੈਂ ਆਪਣਾ ਆਪ ਤੇ ਵੈਸੇ ਨਾ ਲੈਣ ਡਿਆ ਵਾ, ਬਾਕੀ ਹੈਗਾ ਤਾਂ ਸਾਰਾ ਸਿੱਖ ਚੈਨਲ ਏਡ ਦਾ ਹੀ ਤੇ ਸਿੱਖ ਚੈਨਲ ਦਾ ਸੰਗਤਾਂ ਦਾ ਸੀਗਾ, ਪਰ ਸਾਨੂੰ ਪਤਾ ਆ ਵੀ ਅਸੀਂ ਉੱਥੇ ਕੀ ਦੁੱਖ ਝੱਲੇ ਸੀਗੇ, ਮੈਂ ਤੇ ਕਾਰਤਿਕ ਦੋਨੋਂ ਬਿਮਾਰ ਹੋ ਗਏ ਸੀਗੇ। ਮਤਲਬ ਉਹ ਹੁੰਦਾ ਨਾ ਤੁਸੀਂ ਜਦੋਂ ਕਿਸੇ ਬਿਮਾਰੀ ਦੀ ਜਗ੍ਹਾ ਤੇ ਜਾਂਦੇ ਹੈਗੇ, ਕਿਉਂਕਿ ਉੱਥੇ ਆਸ ਪਾਸ ਹੋਰ ਬਿਮਾਰੀਆਂ ਕਾਫੀ ਫੈਲ ਜਾਂਦੀਆਂ ਜਦੋਂ ਕਿ ਏਦਾਂ ਦਾ ਸਿਚੁਏਸ਼ਨ ਆਉਂਦਾ ਆ, ਤੇ ਉਹ ਆਪਣਾ ਵੀ ਖਿਆਲ ਰੱਖਣਾ ਪੈਂਦਾ। ਉੱਥੇ ਠੰਡ ਬਹੁਤ ਸੀਗੀ, ਠੰਡ ਬਹੁਤ ਸੀਗੀ, ਔਰ ਅਸੀਂ ਜਿਹੜੇ ਬਾਰਡਰਾਂ ਤੋਂ ਜਿਹੜੇ ਉਹ ਕੈਂਪ ਲੱਗੇ ਦੀ ਸੀ ਨਾ, ਹਾਂਜੀ, ਅਸੀਂ ਉਹਨਾਂ ਤੇ ਕਿੱਦਾਂ ਪਰਮਿਸ਼ਨ ਲੈ ਕੇ ਗਏ ਹਾਂ ਇਹ ਸਾਨੂੰ ਪਤਾ ਆ, ਅਤੇ ਜਾ ਕੇ ਉੱਥੇ ਫੂਡ ਦਿੱਤਾ ਉਹਨਾਂ ਨੂੰ ਮਿਲੇ, ਪਰ ਉਹ ਜਿਹੜੇ ਉੱਥੇ ਦੇ ਲੋਕ ਸੀਗੇ ਸਾਨੂੰ ਮਿਲਣ ਨਹੀਂ ਦਿੰਦੇ, ਕਹਿੰਦੇ ਵੀ ਹੈਲਥ ਐਂਡ ਸੇਫਟੀ ਲਈ ਅਸੀਂ ਤੁਹਾਨੂੰ ਨਹੀਂ ਮਿਲਣ ਦੇ ਸਕਦੇ। ਹਾਂਜੀ, ਪਰ ਕਾਰਤਿਕ ਭਾਜੀ ਨੇ ਤੇ ਦਾਸ ਨੇ ਬਹੁਤ ਮਿਹਨਤ ਕੀਤੀ, ਉੱਥੇ ਵੀ ਅਸੀਂ ਕਾਫੀ ਗ੍ਰੀਸ ਦੇ ਵਿੱਚ ਵੀ ਬਹੁਤ ਵੱਡਾ ਪ੍ਰੋਜੈਕਟ ਸੀ ਜਿਹੜਾ ਅਸੀਂ ਉਹ ਵੀ ਸੰਗਤਾਂ ਦੇ ਸਹਿਯੋਗ ਨਾਲ, ਹਾਂਜੀ, ਹੁਣ ਵੀ ਅਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਕਰਾਂਗੇ, ਕਿਉਂਕਿ ਇਹਨਾਂ ਦਾ ਤੁਹਾਡਾ ਜਿਹੜਾ ਜਿਹੜੀ ਸੰਗਤਾਂ ਦਾ ਜਦੋਂ ਤੱਕ ਸਾਥ ਨਾ ਹੋਵੇ ਅਸੀਂ ਕੁਛ ਕਰ ਨਹੀਂ ਸਕਦੇ, ਸੰਗਤਾਂ ਹੀ ਆ ਸਾਨੂੰ ਇਹ ਜਿਹੜੀ ਮਦਦ ਕਰਨ ਲਈ ਉੱਥੇ ਤੱਕ ਪਹੁੰਚਾਉਂਦੇ ਹੈਗੇ ਆ। ਮੈਨੂੰ ਲੱਗਦਾ ਹੈ ਕਿ ਹੁਣ ਸਾਨੂੰ ਵਿਦਾ ਲੈਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਕਾਲ ਲੈ ਲਈਏ ਭੈਣ ਜੀ ਜੇ ਜਾਂਦੇ ਜਾਂਦੇ ਕਾਲ 'ਤੇ ਆ ਜੀ, ਦੇਖਦੇ ਹਾਂ ਜੀ ਜੇ ਕੋਈ ਆਪਣੇ ਕਾਲ 'ਤੇ ਹੈਗਾ, ਮੈਨੂੰ ਲੱਗਦਾ ਵਾ ਕੱਟ ਹੋ ਗਈ ਕਾਲ। ਹਾਂਜੀ, ਅਤੇ ਅਸੀਂ ਭੈਣ ਜੀ ਜੀ ਲਾਸਟ 'ਤੇ ਕੀ ਕਹਿਣਾ ਚਾਹੋਗੇ ਤੁਸੀਂ ਸੰਗਤਾਂ ਨੂੰ, ਆਪਾਂ ਸ਼ੋਅ ਦੇ ਖਤਮ ਹੋਣ ਦੀ ਦਾਤ ਹੈ ਜੀ। ਹਾਂਜੀ, ਜਿਸ ਤਰ੍ਹਾਂ ਕਿ ਆਪਾਂ ਸ਼ੁਰੂ ਕੀਤਾ ਸੀ, ਬਸ ਸੰਗਤਾਂ ਨੂੰ ਇਹੀ ਮੈਂ ਬੇਨਤੀ ਕਰਦੀ ਹਾਂ, ਇਹੀ ਰਿਕੁਐਸਟ ਕਰਦੀ ਹਾਂ ਕਿ ਜੋ ਵੀ ਤੁਹਾਡਾ ਬਣਦਾ ਫਰਜ਼ ਆਪਣਾ ਇਹ ਬਣਦਾ ਕਿ ਅਸੀਂ ਸਿੱਖ ਹੋਣ ਦੇ ਨਾਤੇ ਜੇ ਨਹੀਂ ਵੀ ਸਿੱਖ ਹੈਗੇ ਆ, ਜੋ ਵੀ ਇਨਸਾਨੀਅਤ ਦੇ ਨਾਤੇ ਜੋ ਤੁਸੀਂ ਦੇਣਾ ਚਾਹੁੰਦੇ ਹੈਗੇ ਆਪਣਾ ਦਸਵੰਦ ਜ਼ਰੂਰ ਦਿਓ, ਇਹੀ ਮੈਂ ਬੇਨਤੀ ਕਰੂੰਗੀ। ਅਤੇ ਬਾਕੀ ਧੰਨਵਾਦ ਸੁਰਾ ਭੈਣ ਜੀ, ਤੁਸੀਂ ਵੀ ਰੁਝੇਵੇਂ ਆ ਪਰ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਿੱਖ ਚੈਨਲ ਏਡ ਨੂੰ ਟਾਈਮ ਦਿੰਦੇ ਹਾਂ, ਅਤੇ ਦਾਸ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਆ ਕਿ ਸੰਗਤਾਂ ਕਦੇ ਵੀ ਜਿੱਥੇ ਵੀ ਕੋਈ ਕਰੋਪੀ ਆਉਂਦੀ ਹੈ ਤਾਂ ਸੰਗਤਾਂ ਪੂਰਾ ਜ਼ੋਰ ਸ਼ੋਰ ਨਾਲ ਸਾਡਾ ਅਤੇ ਸਾਡੇ ਸਿੱਖ ਚੈਨਲ ਏਡ ਦਾ ਸਾਥ ਦਿੰਦੇ ਆ। ਅਤੇ ਭੈਣ ਜੀ ਅਸੀਂ ਇੱਥੇ ਇਜਾਜ਼ਤ ਲੈਂਦੇ ਹਾਂ।
वाहेगुरु जी का खालसा, वाहेगुरु जी की फतेह।